हेलो जी, सत श्री अकाल, सलाम आदाब नमस्कार जी सारिआं नूं। मैं गुरमीत कौर, पंजाबी कॉर्नर ते तुहाडा स्वागत है। होर सुनाओ जी, की हाल चाल है? मैनूं पूरी उम्मीद है वी तुसीं सारे वधिया होवोंगे, ठीक ठाक होवोंगे। लो जी, आपां होर तुहानूं सोहणे सोहणे सूट विखाउणे आ, रंग विखाउणे आ, डिजाइन विखाउणे आ। ते इहनां दे विच्चों जो वी सूट तुहानूं पसंद आया जी, स्क्रीन दे उपर मेरा वट्सएप नंबर दिखाई दे रिहा, तुसीं स्क्रीनशॉट लै के तुसीं मैंथों प्राइस वगैरह पुछ सकदे होंगे। मैं कोशिश करूँगी, मैं इधर उपर प्राइस ला भी देऊंगी। तो फैब्रिक के हिसाब न थोड़ा मोटा प्राइस इधर उधर हों, तो मैसेज कर सकते हो जी। तो एक मैं थोड़ा रिक्वेस्ट करूँगी जी, प्लीज़ तुम ना फोन ना करो, सिर्फ मैसेज करके इन्हों के प्राइस वगैरह पूछो। तो की फैब्रिक है, कि आप दुपट्टा लाया, सारी गलबात आप करते रहेंगे। तो जोड़ा भी यह डिजाइन ने जी, इन्हों फुल पिक थानू चाहिए है, तो इंस्टाग्राम से इन फुल पिक थानू मिल जूगी। इंस्टाग्राम का जो लिंक है थले मिल जूगा, थानू डिस्क्रिप्शन बॉक्स में भी है, जो सर्च करके भी जा सकते हो। जवंदा डॉट गुरमीत मेरी इंस्टाग्राम की आई डी है, तुम उत्थे जाके इन्हें डिजाइन वगैरह पिक सकते होंगे। लो जी, वीडियो शुरू कर दें। उस तो पहला जी, जो चैनल पर नवे हो तो सूटों की वीडियो वेखना, रंग वेखने, डिजाइन वेखने वधिया लगते हैं। जब तुम सूट तैयार करवाना चाहते हो या वैसे तो नवे नवे सूट वेखन का शौक है, तो चैनल में प्लीज़ सबसक्राइब जरूर कर लियो। तो ही बैल का ऑप्शन है, तुम भी ओके कर लियो, ताकि हर वीडियो तुम्हें नोटिफिकेशन सब तो पहला मिल सके। लो जी, ये हैगा जी फ्रॉक सूट, ये आप रेडी करया हुआ जी प्योर जॉर्जेट के उपर। यह हैगी पर्पल कलर का, यह चाकां वाली फ्राक हैगी, बहुत सोहना लगता है। ये भी फ्रॉक सूट पहनया हुआ जामनी कलर की फ्राक है, तो इस तरह का घेर बनया हुआ काफ़ी ज़्यादा। तो इस तरह की फ्रॉक आ, उपर इस तरह वर्क आऊगा, ठीक है जी। तो मैं थोड़ा नेड़े तो दिखाने की कोशिश करती हूँ। यह हैगी है जी, यदि बाँह का कम है, बाँह भी काफ़ी ज़्यादा हैवी कम करया हुआ है। यह हैगा इस तरह का गला बनाया हुआ डोरी वाला, इस तरह कम है। तो उस तो बाद थले इस तरह कम है, ठीक है जी। ये फुल प्योर जॉर्जेट के उपर रेडी करया हुआ। तो जे तुम है ना, इनू सैमी जॉर्जेट पर करवाना चाहते हो या कि होर किसी कपड़े पर करवाना चाहते हो जी, ये रेट का फर्क पै जूगा। तो फैब्रिक के हिसाब न रेट का फर्क पैंदा, पर इन्ना रेट का फर्क भी नहीं पैंदा है ना, भी हज़ारां दे विच रेट का फर्क पै जाए थोड़ा मोटा जी, है ना, 200-400 उधर हो गया, तो जो हद तो वध 500 इधर उधरों हो गया, इस तो ज़्यादा फर्क नहीं पैंदा हुंदा फैब्रिक के हिसाब न भी। तो मैं दुपट्टा लग रही सी, यह हैगा जी इहदा दुपट्टा। दुपट्टा आप करिया हुआ चनून ते रेडी, तो तीन कलर जिहड़े आप इहदे विच पाए हुए ने जी कढ़ाई दे विच, उही आप पाए हुए ने इहदे विच दुपट्टे दे विच। इस तरह तीन रंग का आप दुपट्टा रेडी कर, ठीक है जी। तो हम तुम गोटा दिखाई, इस तरह का आप इनू गोटा लाया हुआ, ये गोटा अजक बहुत ज़्यादा ट्रेंड के विच है, तुम्हें इनू ट्राई कर सकते हो। लो जी, ये हैगी फ्रॉक, जो तुम्हें पसंद है तुम स्क्रीनशॉट ले सकते हो। बहुत सारे सीधे नाल फ्रॉक सूट रेडी करके दिते ने, काफ़ी ज़्यादा फ्रॉक सूट सीधे नाल रेडी करे ने, गुलाबी रंग से भी कर, जामनी से भी कर, ग्रीन से भी कर, ब्लैक से बहुत सोहनी लग रही थी, ब्लैक से भी कर। ये पहला फ्रॉक सूट हो गया जी अपना, तो नैक्सट विखाने आप थानू। तो नैक्सट सूट अपना ये वाला है, ये वाला सूट आप रेडी करया हुआ जी कीवी सिल्क के उपर। थोड़ी मर्जी है, तुम इनू उपर भी करवा सकते होंगे करेब से, जब हम गर्मी है कॉटन के कपड़े से भी करवा सकते हैं, पर मेरे को जो कस्टमर है ना सारा बाहर लगा, उन्होंने कोई कॉटन के सूट बहुत ज़्यादा घट जाते हैं, है ना, वो लाइक नहीं करते, बाकी इंडिया वाली गर्मी भी नहीं उत्थे पैंदी, इंडिया दे विच ज़्यादा गर्मी पैंदी है। जिहड़े इंडिया के कस्टमर ने वो जा कॉटन के मंगते हैं गर्मी च, बाकी बाहर तो जी कोई खास फर्क नहीं, सारे यही कपड़ा जा रहा अजे तक। जिहड़े मेरे नवे ऑर्डर भी आते हैं वो भी क्रेप के सिल्क के आते हैं सारे, जा दूसरे कपड़े के अपने पेपर सिल्क वगैरह के उस ऑर्डर आते हैं। यह हैगा जी घेर का कम, इस तरह तो यह हैगा बांह के उपर कम, सलवार प्लेन है, ये ही आप प्लेन दुपट्टा रखा हुआ है चनून का, तो जोड़ा ये सूट के कलर पाया उस कलर की आप लेस दिती हुई है, ठीक है जी। ये हैगा अपना दूसरा सूट, जो थोड़ा तो पसंद है जी, तुम स्क्रीनशॉट है जोड़ा ले सकते हो, इस तरह का यह सूट है। ये हो गया जी अपना दूसरा डिजाइन, ये आप रेडी कर कीवी सिल्क, तो बाकी थोड़ी मर्जी नाल बनूगा है ना, जोड़े फैब्रिक के तुम कहो उस फैब्रिक के तुम जो डिजाइन है बना के देवे। पिछले जिप लगी हुई है, गुम जिप लाने से थोड़ी मर्जी है, जो तुम नहीं जिप लगवानी तुम ना नहीं लगवानी तो ना भी लगवायो, इस तरह जी पिछे जिप लगी हुई है।
ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਵਾਲਾ ਸੂਟ ਫੈਬਰਿਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੁਸੀਂ ਆਪਣੀ ਮਰਜ਼ੀ ਦਾ ਲੈ ਸਕਦੇ ਹੋ ਇਹ ਵਾਲਾ ਸੂਟ ਆ ਬਹੁਤ ਸੋਹਣਾ ਇਹ ਔਰਗੈਂਜਾ ਸਟਨ ਤੇ ਤਿਆਰ ਕਰਿਆ ਹੋਇਆ ਇਹ ਵੀ ਕੱਪੜਾ ਬਹੁਤ ਜ਼ਿਆਦਾ ਸੋਹਣਾ ਤੇ ਨੈਕਸਟ ਸੂਟ ਰੈਡੀ ਕਰਿਆ ਹੋਇਆ ਆਪਾਂ ਔਰਗੈਂਜਾ ਸਟਨ ਤੇ ਇਹ ਵੀ ਕੱਪੜਾ ਬਹੁਤ ਜ਼ਿਆਦਾ ਸੋਹਣਾ ਤੇ ਸੂਟ ਰੈਡੀ ਕਰੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਸ ਤਰ੍ਹਾਂ ਦੇ ਦਾ ਡਿਜ਼ਾਈਨ ਮੈਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਉਣੀ ਆ ਇਸ ਤਰ੍ਹਾਂ ਹੀ ਘੇਰ ਤੇ ਆ ਗਿਆ ਹੇਠਾਂ ਇਸ ਤਰ੍ਹਾਂ ਆ ਗਿਆ ਕੱਟ ਵਰਕ ਇੱਧਰ ਆ ਗਿਆ ਜੀ ਇਹ ਇਸ ਤਰ੍ਹਾਂ ਬਾਂਹ ਦੇ ਉੱਪਰ ਆ ਗਿਆ ਇਹ ਵਾਲਾ ਫੁੱਲ ਅਤੇ ਇਹਦੇ ਨਾਲ ਰੱਖਿਆ ਹੋਇਆ ਆਪਾਂ ਤਿੰਨ ਰੰਗ ਦਾ ਦੁਪੱਟਾ ਅਤੇ ਦੁਪੱਟਾ ਹੈਗਾ ਆਪਣਾ ਟੈਬੀ ਸਿਲਕ ਦਾ ਇਸ ਤਰ੍ਹਾਂ ਜੀ ਇਹਦਾ ਟਾਈ ਡਾਈ ਦੁਪੱਟਾ ਰੱਖਿਆ ਤਿੰਨ ਕਲਰ ਦਾ ਟੈਬੀ ਸਿਲਕ ਦਾ ਦੁਪੱਟਾ ਅਤੇ ਇੱਕ ਗੱਲ ਮੈਂ ਹੋਰ ਸਾਰੇ ਭੈਣ ਭਰਾਵਾਂ ਨੂੰ ਕਹਿਣੀ ਚਾਹੂੰਗੀ ਜੀ ਭੈਣਾਂ ਨੂੰ ਭਰਾਵਾਂ ਨੂੰ ਨਹੀਂ ਭੈਣਾਂ ਨੂੰ ਕਿਉਂਕਿ ਭੈਣਾਂ ਹੀ ਸੂਟਾਂ ਦੇ ਆਰਡਰ ਕਰਦੀਆਂ ਨੇ ਵੀ ਜਦੋਂ ਵੀ ਤੁਸੀਂ ਸੂਟ ਹੈ ਨਾ ਆਪਣੇ ਟਾਈ ਡਾਈ ਦੁਪੱਟਾ ਰੈਡੀ ਕਰਵਾਉਣੇ ਹੋ ਪਲੀਜ਼ ਤੁਸੀਂ ਨਾ ਚਨੂਨ 'ਤੇ ਨਾ ਕਰਵਾਇਓ ਚਨੂਨ 'ਤੇ ਰਿਜ਼ਲਟ ਕੋਈ ਖਾਸ ਵਧੀਆ ਨਹੀਂ ਆਉਂਦਾ ਇਹਦੇ ਟੈਬੀ 'ਤੇ ਰਿਜ਼ਲਟ ਵਧੀਆ ਆਉਂਦੇ ਨੇ ਜਾਂ ਤੁਸੀਂ ਔਰਗੈਂਜਾ 'ਤੇ ਕਰਵਾ ਸਕਦੇ ਹੋ ਟੈਬੀ 'ਤੇ ਕਰਵਾ ਸਕਦੇ ਹੋ ਜਾਂ ਜਿਹੜੇ ਫੁੱਲ ਪਿਓਰ ਦੁਪੱਟੇ ਹੁੰਦੇ ਨੇ ਤੁਸੀਂ ਉਹਦੇ ਉੱਪਰ ਕਰਵਾ ਸਕਦੇ ਹੋ ਪਰ ਟਾਈ ਡਾਈ ਜੇ ਤੁਸੀਂ ਦੁਪੱਟਾ ਕਰਵਾਉਣੇ ਹੋ ਤਾਂ ਇਹਦੇ ਵਿੱਚੋਂ ਤੁਸੀਂ ਥੋੜ੍ਹਾ ਜਿਹਾ ਪਰਹੇਜ਼ ਕਰੋ ਜੀ ਆਪਣੀ ਚਨੂਨ ਦੇ ਉੱਪਰ ਜੇ ਤੁਸੀਂ ਹੈ ਨਾ ਕੋਈ ਤੁਹਾਡੇ ਕੋਲ ਆਪਸ਼ਨ ਨਹੀਂ ਜੀ ਸਾਨੂੰ ਤਾਂ ਇਹ ਸੰਭਾਲਣੇ ਔਖੇ ਤਾਂ ਅਸੀਂ ਇਹਦੇ ਉੱਤੇ ਚਨੂਨ ਦੇ ਉੱਪਰ ਕਰ ਦਾਂਗੇ ਬਾਕੀ ਨਹੀਂ ਜਿੰਨੇ ਇਹਦੇ ਉੱਪਰ ਸੋਹਣੇ ਲੱਗਦੇ ਨੇ ਦੂਜਿਆਂ 'ਤੇ ਉੱਨੇ ਇਹ ਜ਼ਿਆਦਾ ਨਹੀਂ ਸੋਹਣੇ ਲੱਗਦੇ ਇਹਦੇ 'ਤੇ ਚਨੂਨ ਦੇ ਉੱਪਰ ਜਿਸ ਤਰ੍ਹਾਂ ਟੈਬੀ 'ਤੇ ਹੋ ਗਿਆ ਔਰਗੈਂਜਾ 'ਤੇ ਹੋ ਗਿਆ ਫੁੱਲ ਪਿਓਰ 'ਤੇ ਹੋ ਗਿਆ ਹਾਫ ਪਿਓਰ 'ਤੇ ਹੋ ਗਿਆ ਇਹਦੇ ਉੱਪਰ ਜ਼ਿਆਦਾ ਸੋਹਣੇ ਲੱਗਦੇ ਨੇ ਆ ਲਓ ਜੀ ਇਹ ਵੀ ਹੈਗਾ ਜਿਹੜਾ ਕੱਪੜਾ ਆਪਾਂ ਕਰਿਆ ਹੋਇਆ ਜੀ ਔਰਗੈਂਜਾ ਸਟਨ ਦੇ ਉੱਪਰ ਇਸ ਤਰ੍ਹਾਂ ਦੇ ਘੇਰ ਦਾ ਕੰਮ ਹੈ ਛਤਰੀਆਂ ਵਾਲਾ ਡਿਜ਼ਾਈਨ ਹੈ ਸੇਮ ਇਹਦੇ ਨਾਲ ਦਾ ਮੇਰੇ ਕੋਲ ਵੀ ਸੂਟ ਹੈ ਵਿੰਟਰ ਸੀਜ਼ਨ ਦੇ ਵਿੱਚ ਮੈਂ ਪਹਿਨਿਆ ਸੀ ਬਹੁਤ ਸੋਹਣਾ ਲੱਗਦਾ ਹੈਗਾ ਅਤੇ ਇੱਥੇ ਇਸ ਤਰ੍ਹਾਂ ਦੀ ਬਾਂਹ ਦਾ ਡਿਜ਼ਾਈਨ ਹੈ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ੋਟ ਲੈ ਕੇ ਮੈਨੂੰ ਵਟਸਐਪ ਆਰਡਰ ਕਰ ਸਕਦੇ ਹੋ ਇਹ ਹੋ ਗਿਆ ਜੀ ਸੂਟ ਅਤੇ ਬਾਕੀ ਇਹ ਜੇ ਤੁਸੀਂ ਕੋਟਨ ਦੇ ਫੈਬਰਿਕ 'ਤੇ ਕਰਵਾਉਣਾ ਚਾਹੁੰਦੇ ਹੋ ਕੋਟਨ ਦੇ ਫੈਬਰਿਕ 'ਤੇ ਵੀ ਬਣ ਜੂਗਾ ਜੀ ਕੋਈ ਚੱਕਰ ਨਹੀਂ ਹੈਗੀ ਹੈ ਨਾ ਫੈਬਰਿਕ ਤੁਹਾਡੀ ਮਨਪਸੰਦ ਦਾ ਹੀ ਲੱਗੂਗਾ ਜਿਸ ਤਰ੍ਹਾਂ ਤੁਸੀਂ ਲਾਈਕ ਕਰੋਗੇ ਵੀ ਸਾਨੂੰ ਇਸ ਤਰ੍ਹਾਂ ਦਾ ਫੈਬਰਿਕ ਲਾ ਕੇ ਦਿਓ ਅਤੇ ਕਾਫੀ ਜ਼ਿਆਦਾ ਕਸਟਮਰ ਕਹਿੰਦੇ ਹੁੰਦੇ ਸਟਿਚਿੰਗ ਦੇ ਬਾਰੇ ਸਟਿਚਿੰਗ ਵੀ ਤੁਹਾਡੀ ਪਸੰਦ ਦੇ ਅਨੁਸਾਰ ਹੀ ਹੋਊਗੀ ਹੈ ਨਾ ਤੁਸੀਂ ਪੌਂਚਾ ਉੱਚਾ ਲੰਬ ਰੱਖਣਾ ਹੈਗਾ ਪੌਂਚਾ ਤੁਸੀਂ ਚੌੜਾ ਰੱਖਣਾ ਘੱਟ ਚੌੜਾ ਰੱਖਣਾ ਹੈ ਸਲਵਾਰ ਤੁਸੀਂ ਫੁੱਲ ਹੈਵੀ ਰੱਖਣੀ ਹੈ ਘੱਟ ਹੈਵੀ ਰੱਖਣੀ ਹੈ ਸਟਰੇਟ ਰੱਖਣੀ ਹੈ ਪਲਾਜੋ ਸ਼ਰਾਰੇ ਫਰੋਕ ਸੂਟ ਅਤੇ ਲਹਿੰਗੇ ਗਰਾਰੇ ਘੱਗਰੇ ਕਲੀਆਂ ਵਾਲੇ ਫਰੋਕ ਸੂਟ ਜਿਸ ਤਰ੍ਹਾਂ ਦਾ ਵੀ ਤੁਸੀਂ ਸਟਿਚਿੰਗ ਚਾਹੋਗੇ ਸੇਮ ਤੁਹਾਨੂੰ ਉਸ ਤਰ੍ਹਾਂ ਹੀ ਸਟਿਚਿੰਗ ਕਰਕੇ ਅਸੀਂ ਦੇ ਦਾਂਗੇ ਕੋਈ ਚੱਕਰ ਨਹੀਂ ਹੈਗੇ ਸਾਡੇ ਕੋਲ ਜਿਹੜੇ ਟੇਲਰ ਨੇ ਪਰਫੈਕਟ ਨੇ ਬਿਲਕੁਲ ਹਰ ਤਰ੍ਹਾਂ ਦੀ ਡਰੈਸ ਉਹਨਾਂ ਨੂੰ ਬਣਾਉਣੀ ਆਉਂਦੀ ਹੈ ਕੋਈ ਚੱਕਰ ਨਹੀਂ ਤੁਸੀਂ ਪਿੱਕ ਭੇਜਣੀ ਹੈ ਸਾਨੂੰ ਵੀ ਇਹ ਵਾਲੀ ਡਰੈਸ ਆ ਜਿਹੜੀ ਸਾਨੂੰ ਤਿਆਰ ਕਰਕੇ ਦੇ ਦਿਓ ਆਪਾਂ ਤੁਹਾਨੂੰ ਉਹ ਵਾਲੀ ਡਰੈਸ ਆ ਜਿਹੜੀ ਤਿਆਰ ਕਰਕੇ ਦੇ ਦਾਂਗੇ ਲਓ ਜੀ ਅੱਜ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਕਈ ਸੂਟ ਦਿਖਾ ਦਿੱਤੇ ਨੇ ਇਹਨਾਂ ਦੇ ਵਿੱਚੋਂ ਜੋ ਵੀ ਸੁਣ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਵਟਸਐਪ 'ਤੇ ਆਰਡਰ ਮੈਨੂੰ ਕਰ ਸਕਦੇ ਹੋ ਅਤੇ ਮੈਂ ਹਰ ਵੀਡੀਓ ਵਿੱਚ ਕਹਿੰਦੀ ਹਾਂ ਇਸ ਵੀਡੀਓ ਵਿੱਚ ਵੀ ਕਹੂੰਗੀ ਕਿਉਂਕਿ ਨਵੇਂ ਕਾਫੀ ਜ਼ਿਆਦਾ ਵਿਊਸ ਨਵੇਂ ਵੇਖਣ ਵਾਲੇ ਆਉਂਦੇ ਨੇ ਵੀ ਆਪਣਾ ਆਰਡਰ ਨਾ ਸੰਖੇਪ ਦੇ ਵਿੱਚ ਦਿਓ ਥੋੜ੍ਹੇ ਸ਼ਬਦਾਂ ਦੇ ਵਿੱਚ ਆਪਣਾ ਆਰਡਰ ਦਿਓ ਵੀ ਇਹ ਵਾਲੇ ਕੱਪੜੇ ਅਤੇ ਇਹ ਵਾਲੀ ਕਢਾਈ ਇਹ ਵਾਲੀ ਚੁੰਨੀ ਲਾ ਕੇ ਬਸ ਐਵੇਂ ਲਿਖ ਕੇ ਭੇਜ ਦਿਓ ਤਾਂ ਕਿ ਮੇਰੇ ਦਿਮਾਗ 'ਤੇ ਰਹੋ ਜੀ ਤੁਸੀਂ ਵਾਰ ਵਾਰ ਇਸ ਤਰ੍ਹਾਂ ਆਡੀਓ ਨਾ ਭੇਜਿਓ ਇੱਕ ਵਾਰ ਤੁਸੀਂ ਕੱਪੜੇ ਦੀ ਭੇਜਤੀ ਫਿਰ ਤੁਸੀਂ ਰੰਗ ਦੀ ਭੇਜਤੀ ਫਿਰ ਤੁਸੀਂ ਹੋਰ ਕੁਛ ਕਹਿਤਾ ਕਈ ਵਾਰ ਇਸ ਤਰ੍ਹਾਂ ਦੇ ਕਸਟਮਰ ਸਾਨੂੰ ਮਿਲਦੇ ਨੇ ਹੈ ਨਾ ਵੀ 25-25 30-30 ਆਡੀਓ ਦੇਖੋ ਜੀ ਇੰਨੇ ਇੰਨੇ ਆਡੀਓ ਸੁਣਨੀ ਆ ਬਹੁਤ ਜ਼ਿਆਦਾ ਮੁਸ਼ਕਲ ਨੇ ਟਾਈਮ ਦੀ ਘਾਟ ਹੁੰਦੀ ਹੈ ਨਾ ਸੁਣਿਆ ਹੋਇਆ ਕੋਈ ਜਾਂ ਫੋਨ 'ਤੇ ਕਰੀ ਹੋਈ ਗੱਲ ਦਿਮਾਗ 'ਚ ਰਹਿੰਦੀ ਹੈ ਲਿਖਿਆ ਹੋਇਆ ਸਾਡੇ ਧਿਆਨ 'ਚ ਰਹਿੰਦਾ ਜਦੋਂ ਅਸੀਂ ਆਰਡਰ ਦੇਣਾ ਹੁੰਦਾ ਹੈ ਨਾ ਵਰਕਰ ਬੈਠਾ ਹੈਗਾ ਅਸੀਂ ਤੁਹਾਡਾ ਲਿਖਿਆ ਹੋਇਆ ਦੇਖਾਂਗੇ ਵੀ ਤੁਹਾਡਾ ਕੀ ਲਿਖਿਆ ਹੋਇਆ ਉਹ ਲਿਖੇ ਹੋਏ ਦੇ ਹਿਸਾਬ ਨਾਲ ਹੀ ਅਸੀਂ ਆਰਡਰ ਦੇਵਾਂਗੇ ਤੁਸੀਂ ਕਿੰਨਾ ਘੇਰਾ ਲਿਖਿਆ ਕਿਹੜਾ ਕੱਪੜਾ ਲਿਖਿਆ ਕਿਹੜਾ ਰੰਗ ਲਿਖਿਆ ਕਿਹੜੀ ਕਢਾਈ ਲਿਖੀ ਹੈ ਕਿਹੜੀ ਚੁੰਨੀ ਹੈ ਕਿਸ ਤਰ੍ਹਾਂ ਦਾ ਗੋਟਾ ਜੋ ਤੁਹਾਡਾ ਲਿਖਿਆ ਹੋਇਆ ਅਸੀਂ ਉਸ ਹਿਸਾਬ ਨਾਲ ਹੀ ਕਸਟਮਰ ਵਰਕਰ ਨੂੰ ਆਰਡਰ ਦੇਵਾਂਗੇ ਇਸ ਕਰਕੇ ਪਲੀਜ਼ ਲਿਖ ਕੇ ਦੇ ਦਿਆ ਕਰੋ ਤੁਹਾਡੇ ਲਈ ਵੀ ਈਜ਼ੀ ਹੋ ਜੂਗਾ ਮੇਰੇ ਲਈ ਵੀ ਈਜ਼ੀ ਹੋ ਜੂਗਾ ਅਤੇ ਇੱਕ ਮੇਰੀ ਹੋਰ ਰਿਕੁਐਸਟ ਹੈ ਜੀ ਤੁਸੀਂ ਥੋੜ੍ਹਾ ਜਿਹਾ ਸਾਨੂੰ ਟਾਈਮ ਜ਼ਰੂਰ ਦੇ ਦਿਆ ਕਰੋ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੁੰਦੇ ਹੋ ਤੁਹਾਨੂੰ ਪਤਾ ਹੈ ਨਾ ਵੀ ਪਹਿਲਾਂ ਕੱਪੜਾ ਆਪਾਂ ਬਾਜ਼ਾਰ ਤੋਂ ਖਰੀਦ ਦਿਆਂਗੇ ਫਿਰ ਉਹਨੂੰ ਘਰ ਲਿਆ ਕੇ ਧੋਣਾ ਜੀ ਫਿਰ ਉਹਨੂੰ ਵਰਕਰ ਕੋਲ ਕਢਾਈ ਦੇ ਲਈ ਜਾਂਦਾ ਹੈ ਫਿਰ ਕਢਾਈ ਹੋ ਕੇ ਆਉਂਦੇ ਨੇ ਸੂਟ ਹੈ ਨਾ ਇਸ ਤਰ੍ਹਾਂ ਦਾ ਹੈ ਨਹੀਂ ਵੀ ਆਪਣੇ ਕੋਲ ਇੱਕ ਸੂਟ ਹੈ ਜੀ 3-4 ਦਿਨਾਂ 'ਚ ਵਰਕਰ ਨੇ ਆਪਣੇ ਕੋਲ ਭੇਜਤਾ ਹੈ ਨਾ ਇਕੱਠੇ 50-60 ਸੂਟ ਵਰਕਰ ਦੇ ਕੋਲ ਜਾਂਦੇ ਨੇ ਫਿਰ 50-60 ਸੂਟ ਬਣਨ ਦੇ ਵਿੱਚ ਵੀ ਆਪਾਂ ਨੂੰ 15 ਦਿਨਾਂ ਟਾਈਮ ਲੱਗ ਜਾਂਦਾ ਫਿਰ ਉਹ ਆਉਂਦੇ ਨੇ ਫਿਰ ਸਿਲਾਈ ਲਈ ਜਾਂਦੇ ਫਿਰ ਦੁਪੱਟੇ ਹੰਢਾਈ ਨੂੰ ਟਾਈਮ ਲੱਗਦਾ ਫਿਰ ਗੋਟੇ ਲਵਾਈ ਨੂੰ ਟਾਈਮ ਲੱਗਦਾ ਥੋੜ੍ਹੇ ਨਾਲ ਕਰਦੇ ਕਰਦੇ ਜੀ ਟਾਈਮ ਲੱਗ ਜਾਂਦਾ ਇਸ ਕਰਕੇ ਰਿਕੁਐਸਟ ਹੈ ਪਲੀਜ਼ ਤੁਸੀਂ ਥੋੜ੍ਹਾ ਜਿਹਾ ਟਾਈਮ ਦੇ ਦਿਆ ਕਰੋ ਜੇ ਤੁਹਾਨੂੰ ਕੋਈ ਵਿਆਹ ਹੈਗਾ ਕੋਈ ਫੰਕਸ਼ਨ ਹੈ ਮੈਨੂੰ ਪਹਿਲਾਂ ਆਰਡਰ ਦੇ ਦਿਆ ਕਰੋ ਅਤੇ ਬਾਕੀ ਇੱਕ ਅੱਧਾ ਸੂਟ ਤਾਂ ਹੈ ਨਾ ਐਮਰਜੈਂਸੀ ਅਸੀਂ ਬਣਾ ਵੀ ਦਿੰਦੇ ਹਾਂ ਜਿਸ ਤਰ੍ਹਾਂ ਕਾਫੀ ਕਸਟਮਰ ਦੇ 8-8, 9-9 ਸੂਟ ਹੁੰਦੇ ਨੇ ਥੋੜ੍ਹਾ ਜਿਹਾ ਸਟੀਮ ਟਾਈਮ ਲੱਗ ਜਾਂਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੋਰ ਵਰਕਰ ਰੱਖ ਰਹੇ ਹਾਂ ਵੀ ਜਲਦੀ ਤੁਹਾਡਾ ਕੰਮ ਕਰਕੇ ਦੇਈਏ
ਤੇ ਕੋਸ਼ਿਸ਼ ਸਾਡੀ ਇਹੀ ਰਹੂਗੀ ਕਿਉਂਕਿ ਜੇ ਤੁਹਾਡੇ ਸੂਟ ਰੈਡੀ ਹੋ ਕੇ ਆ ਗਏ ਜੇ ਅਸੀਂ ਰੱਖ ਕੇ ਤਾਂ ਕੀ ਕਰਨੇ ਨੇ ਹਨਾ ਤੁਹਾਡੇ ਤੱਕ ਜਲਦੀ ਪਹੁੰਚਾਈਏ ਇਹੀ ਸਾਡੀ ਰਹਿੰਦੀ ਹੈ ਵੀ ਅਸੀਂ ਜਲਦੀ ਜਲਦੀ ਤੁਹਾਡੇ ਸੂਟ ਆ ਜਿਹੜੇ ਤੁਹਾਡੇ ਤੱਕ ਪਹੁੰਚਦੇ ਕਰੀਏ ਚਲੋ ਜੀ ਆਪਾਂ ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਮੈਂ ਕਈ ਸੂਟ ਵਿਖਾ ਦਿੱਤੇ ਨੇ ਤੇ ਅਜੇ ਹੋਰ ਬਹੁਤ ਸਾਰੇ ਸੂਟ ਪਏ ਨੇ ਜਿਸ ਤਰ੍ਹਾਂ ਇਹ ਕਾਟਨ ਦਾ ਸੂਟ ਨੇ ਹੋਰ ਕਾਟਨ ਦੇ ਸੂਟ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਵਿਖਾਵਾਂਗੇ ਸਾਰੇ ਗਰਮੀ ਵਾਲੇ ਸੂਟ ਨੇ ਵੀ ਤੁਸੀਂ ਉਹਨੂੰ ਗਰਮੀ ਵਾਲੇ ਫੈਬਰਿਕ ਤੇ ਬਣਾ ਸਕਦੇ ਹੋ ਕਿਸ ਫੈਬਰਿਕ ਤੇ ਬਣਾ ਸਕਦੇ ਹੋ ਇਹਨਾਂ ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਤੇ ਨਾਲ ਜਿਹੜਾ ਦੁਪੱਟਾ ਹੈਗਾ ਇੱਕੋ ਹੀ ਕਲਰ ਦਾ ਬੇਬੀ ਪਿੰਕ ਕਲਰ ਦਾ ਦੁਪੱਟਾ ਉਹ ਗੋਟੇ ਦੇ ਲਈ ਗਿਆ ਹੋਇਆ ਚਲੋ ਮੈਂ ਫਿਰ ਵੀ ਵੀਡੀਓ ਬਣਾ ਦਿੱਤੀ ਹੈਗੀ ਤੇ ਸਿਲਾਈ ਸਾਡੀ ਤੁਹਾਨੂੰ ਵਧੀਆ ਮਿਲੂਗੀ ਪਰਫੈਕਟ ਮਿਲੂਗੀ ਵਰਕ ਸਾਡਾ ਤੁਹਾਨੂੰ ਪੂਰਾ ਫਿਨਿਸ਼ਿੰਗ ਵਾਲਾ ਮਿਲੂਗਾ ਕਿਤੋਂ ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਤਾਗਾ ਇੱਧਰ ਉੱਧਰ ਉਖੜਾ ਦੁਖੜਾ ਫਿਰਦਾ ਹੈਗਾ ਕੰਮ ਤੁਹਾਨੂੰ ਫਿਨਿਸ਼ਿੰਗ ਵਾਲਾ ਮਿਲੂਗਾ ਕਿਉਂਕਿ ਇਹ ਵਰਕਰ ਨੇ ਸਾਡੇ ਕੋਲ ਸਾਰੇ ਬਾਹਰਲੇ ਨੇ ਤੇ ਪੂਰਾ ਉਹਨਾਂ ਦਾ ਫਿਨਿਸ਼ਿੰਗ ਵਾਲਾ ਕੰਮ ਹੁੰਦਾ ਹੈਗਾ ਬਾਕੀ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਮੁਸਲਿਮ ਵੀਰ ਹੁੰਦੇ ਨੇ ਹਨਾ ਇਹ ਹਰ ਕੰਮ ਦੇ ਵਿੱਚ ਪਰਫੈਕਟ ਹੁੰਦੇ ਨੇ ਚਾਹੇ ਇਹ ਟੇਲਰ ਨੇ ਜੀ ਹਨਾ ਕਿਸੇ ਵੀ ਕੰਮ ਦੇ ਇਹ ਕਾਰੀਗਰ ਨੇ ਪੱਕੇ ਨੇ ਚਾਹੇ ਇਹ ਡਾਇਰ ਡਾਈ ਕਰਦੇ ਨੇ ਤਾਂ ਵੀ ਇਹ ਪੱਕੇ ਨੇ ਮੇਰੇ ਕੋਲ ਸਾਰੇ ਜਿਹੜੇ ਵਰਕਰ ਨੇ ਉਹ ਮੁਸਲਿਮ ਨੇ ਤੇ ਪੂਰੇ ਇਹ ਉਹਦੇ ਕੰਮ ਦੇ ਪੱਕੇ ਨੇ ਮਾਹਰ ਨੇ ਤੇ ਬਸ ਆਪਣੇ ਇਹਨਾਂ ਦਾ ਕੰਮ ਤਾਂ ਹੀ ਧਿਆਨ ਆ ਇਹਨਾਂ ਦੇ ਬਸ ਇਹਨਾਂ ਨੂੰ ਜੇ ਆਪਾਂ ਕਹਿ ਲਓ ਜੀ ਗੁਣ ਮਿਲਿਆ ਹੋਇਆ ਹੱਥ ਦੇ ਵਿੱਚ ਸਫਾਈ ਬਹੁਤ ਜ਼ਿਆਦਾ ਹੁੰਦੀ ਇਹਨਾਂ ਦੇ ਕੰਮ ਹੈ ਜਿਹੜਾ ਪੂਰਾ ਵਧੀਆ ਕਰਦੇ ਨੇ ਚਲੋ ਜੀ ਆਪਾਂ ਇਹਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ ਤੇ ਕੱਲ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਮੇਰਾ ਵਸਦਾ ਰਹੇ ਪੰਜਾਬ ਖੁਸ਼ ਰਹੋ ਆਬਾਦ ਰਹੋ ਹੱਸਦੇ ਰਹੋ ਵਸਦੇ ਰਹੋ ਬਾਏ।